ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚਸਕਾ ਟੀ ਵੀ ਅਤੇ ਮੈਂ ਸ਼ਾਇਨ ਕੋਟਪੁਰਾ। ਦਰਸ਼ਕੋ, ਅੱਜ ਫਿਲਮ ਵੇਖਣ ਆਏ ਹੋਏ ਹੈਗੇ। ਫਿਲਮ ਦਾ ਨਾਂ ਹੈ ਵੋ ਮੈਂ ਡਰ ਗਈ। ਡਰਨਾ ਕਿ ਨਹੀਂ ਡਰਨਾ ਇਹ ਤਾਂ ਫਿਲਮ ਵੇਖਣ ਤੋਂ ਬਾਅਦ ਪਤਾ ਲੱਗਣਾ ਹੈਗਾ, ਪਰ ਸਟਾਰਕਾਸਟ ਵੀ ਸਾਡੇ ਨਾਲ ਹੈ ਸਾਰੀ, ਉਹਨਾਂ ਨੇ ਵੀ ਨਾਲ ਫਿਲਮ ਵੇਖਣੀ ਹੈਗੀ ਆ। ਫਿਲਮ ਵੇਖਦੇ ਹਾਂ ਪਹਿਲਾਂ, ਫਿਰ ਸਟਾਰਕਾਸਟ ਤੋਂ ਵੀ ਪੁੱਛਾਂਗੇ ਤਾਂ ਦਰਸ਼ਕਾਂ ਤੋਂ ਵੀ ਪੁੱਛਾਂਗੇ ਫਿਲਮ ਕਿਵੇਂ ਲੱਗੀ। ਆ ਜਾਓ ਪਹਿਲਾਂ ਫਿਲਮ ਵੇਖ ਲਈਏ। ਵਧੀਆ ਫਿਲਮ ਸੀ ਭਾਅ ਜੀ, ਇੱਕ ਅੱਛਾ ਟਾਈਮ ਪਾਸ ਸੀਗਾ। ਵਧੀਆ ਇਹਨਾਂ ਨੇ ਇੱਕ ਮੈਸੇਜ ਦੇਣ 'ਚ ਵੀ ਕਾਮਯਾਬ ਹੋਈ ਹੈ ਕਿ ਕੋਈ ਭੂਤ ਪ੍ਰੇਤ ਨਹੀਂ ਹੁੰਦੇ। ਉਹਨਾਂ ਦੇ ਨਾਂ 'ਤੇ ਕੁਝ ਜੋ ਲਾਲਚੀ ਔਰ ਢੋਂਗੀ ਲੋਕ ਨੇ ਉਹ ਭੋਲੇ ਭਾਲੇ ਲੋਕਾਂ ਨੂੰ ਬੇਵਕੂ ਬਣਾਉਂਦੇ ਹੈ। ਅਤੇ ਪਿੰਡ ਦਾ ਸੱਭਿਆਚਾਰ ਜਿਹੜਾ ਜਿਵੇਂ ਹੁੰਦਾ, ਜਿੰਨੇ ਮਰਜ਼ੀ ਗਿਲੇ ਸ਼ਿਕਵੇ ਹੋਣ, ਜਦੋਂ ਉਹਨਾਂ ਨੂੰ ਮੁਸੀਬਤ ਪੈਂਦੀ ਹੈ ਉਹ ਇੱਕ ਹੋ ਜਾਂਦੇ ਨੇ। ਅਤੇ ਵਧੀਆ ਸੀ ਫਿਲਮ, ਵਧੀਆ ਇੰਜੋਏ ਕੀਤੀ। ਬਾਬਿਆਂ ਨੂੰ ਮਿਲਦਾ ਬਹੁਤ ਚੰਗੀ ਤਰ੍ਹਾਂ ਝਾੜ ਪਈ ਇਸ ਫਿਲਮ 'ਤੇ। ਬਿਲਕੁਲ ਸਹੀ ਕਹਿ ਰਹੇ ਹੋ ਜੀ, ਬਿਲਕੁਲ। ਢੋਂਗੀ ਬਾਬਿਆਂ ਦੇ ਉੱਤੇ ਤਾਂ ਇਹਨਾਂ ਨੇ ਉਹ ਕੀਤਾ ਕਿ ਜਾਣ ਬੁੱਝ ਕੇ ਲੋਕਾਂ ਨੂੰ ਡਰ ਨਾਲ ਖੇਡਿਆ ਜਾਂਦਾ, ਲੋਕਾਂ ਦੇ ਡਰ ਨਾਲ ਖੇਡਿਆ ਜਾਂਦਾ। ਕੋਈ ਨਹੀਂ ਹੈਗਾ ਸਾਨੂੰ ਅੱਜ ਦੇ ਸਮੇਂ ਦੇ ਵਿੱਚ। ਯੋਗਰਾਜ ਜੀ ਇਸ ਫਿਲਮ ਦੇ ਰਾਹੀਂ ਕਾਫੀ ਕਾਮਯਾਬ ਰਹੇ ਨੇ ਸੁਨੇਹਾ ਦੇਣ ਦੇ ਵਿੱਚ ਕਿ ਸਾਨੂੰ ਇਹ ਜੇ ਚੀਜ਼ਾਂ ਤੋਂ ਬਚਣਾ ਚਾਹੀਦਾ। ਥੈਂਕ ਯੂ, ਥੈਂਕ ਯੂ ਸੋ ਮਚ ਸਰ। ਯਾ, ਇਟਸ ਅ ਨਾਈਸ ਮੂਵੀ, ਵਨ ਸ਼ੁਡ ਕਮ ਵਾਚ। ਕਿਵੇਂ ਲੱਗੀ ਮੈਮ? ਹਾਂ, ਗੁੱਡ ਸੀ ਜੀ, ਨਾਈਸ। ਕਿਵੇਂ ਲੱਗੀ ਬੱਚੇ? ਬਹੁਤ ਅੱਛੀ, ਬਹੁਤ ਵਧੀਆ ਵੀਰੇ, ਵਧੀਆ ਐਂਟਰਟੇਨਿੰਗ ਮੂਵੀ ਆ, ਸਵਾਦ ਆਇਆ ਦੇਖਣ 'ਚ। ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਦਰਸ਼ਕਾਂ ਨੂੰ ਇਹੀ ਕਹਿਣਾ, ਬਸ ਦੇਖੋ ਵੂ ਮੈਂ ਡਰ ਗਈ। ਬਹੁਤ ਸੋਹਣੀ, ਬਹੁਤ ਸੋਹਣੀ। ਕਿਵੇਂ ਮਤਲਬ ਕਨਸੈਪਟ ਕਿਵੇਂ ਲੱਗਿਆ, ਸਬਜੈਕਟ ਕਿਵੇਂ ਲੱਗਿਆ? ਸਾਰਾ ਕੁਛ ਬਹੁਤ ਵਧੀਆ ਸੀ, ਕੋਮੇਡੀ ਵੀ ਅੱਛੀ ਸੀ, ਅਗਰ ਰੋਮੈਂਸ ਦੀ ਗੱਲ ਕਰੀਏ ਉਹ ਵੀ ਦਿਖਾਇਆ ਗਿਆ, ਡਰਾਇਆ ਵੀ ਗਿਆ, ਹੈ ਨਾ। ਅਤੇ ਸਾਰਿਆਂ ਨੇ ਆਪਣਾ ਆਪਣਾ ਕਰੈਕਟਰ ਬਹੁਤ ਸੋਹਣਾ ਨਿਭਾਇਆ। ਔਰ ਤੁਸੀਂ ਇਹ ਚੀਜ਼ ਦੇਖੋ ਕਿ ਕਿੰਨੇ ਸਟਾਰ ਕਾਸਟ ਸੀ ਇਹਦੇ ਵਿੱਚ, ਮਤਲਬ ਇੱਕ ਤੋਂ ਇੱਕ ਸੀ। ਔਰ ਬਹੁਤ ਅੱਛੀ ਮੂਵੀ ਹੈ, ਸਾਰਿਆਂ ਨੂੰ ਮੈਂ ਬੋਲੂੰਗੀ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ ਜ਼ਰੂਰ ਦੇਖਣਾ। ਸਾਰਿਆਂ ਨੂੰ ਨਾ ਇੱਕ ਇਹ ਵੀ ਸੀਗਾ ਕਿ ਬਈ ਹੋਰਰ ਡਰਾਮਾ ਮੂਵੀ ਹੈਗੀ ਹੈ, ਸ਼ਾਇਦ ਡਰ ਨੂੰ ਜ਼ਿਆਦਾ ਮਿਲੂਗਾ, ਪਰ ਉਹ ਵੀ ਮੈਨੂੰ ਲੱਗਦਾ ਰਾਜ ਥੋੜ੍ਹਾ ਜਿਹਾ ਖੋਲ ਹੀ ਦੇਣਾ ਚਾਹੀਦਾ ਕਿ ਬਈ ਨਹੀਂ, ਸਸਪੈਂਸ ਹੋਰ ਹੈ। ਡਰ ਨਹੀਂ ਹੈਗਾ, ਕੋਮੇਡੀ ਬਹੁਤ ਜ਼ਿਆਦਾ, ਪਰ ਸੋ ਸਾਰਾ ਕੁਛ ਆ ਮੂਵੀ ਦੇ ਵਿੱਚ, ਜ਼ਰੂਰ ਆਇਓ ਦੇਖਣ। ਹਾਸਾਇਆ ਪੂਰਾ? ਹਾਂਜੀ, ਕੱਲੇ ਮਤਲਬ ਹਾਸਾ ਹੀ ਆਇਆ, ਇੰਟਰਟੇਨਮੈਂਟ ਵੀ ਹੋਏ, ਕੱਲੇ ਪੌਪਕਾਰਨ ਖਾ ਕੇ ਮੁੜੇ ਆਏ ਆਪਾਂ। ਨਹੀਂ ਨਹੀਂ, ਫੁੱਲ ਔਨ ਐਂਟਰਟੇਨਮੈਂਟ, ਫੁੱਲ ਔਨ ਐਂਡ ਮਸਟ ਵਾਚ, ਮਸਟ ਵਾਚ, ਵੈਰੀ ਰეკਮੈਂਡਡ। ਫੁੱਲ ਔਫ ਐਂਟਰਟੇਨਮੈਂਟ, ਬੰਦਾ ਆਪਣੇ ਘਰ ਦੀਆਂ ਸਮੱਸਿਆਵਾਂ ਭੁੱਲੇ ਹੀ ਰਹਿਣਾ ਤੈਨੂੰ ਕਹਿੰਦੇ। ਬਹੁਤ ਵਧੀਆ, ਬਹੁਤ ਅੱਛਾ ਮੂਵੀ, ਮੈਨੂੰ ਬਹੁਤ ਅੱਛੀ ਲੱਗੀ, ਕੋਮੇਡੀ ਥੀ, ਫਨ ਥੀ, ਐਂਟਰਟੇਨਮੈਂਟ ਥੀ, ਐਂਡ ਬਸ ਥੋੜ੍ਹਾ ਸਾ ਗਾਣੇ ਵਾਲਾ ਪਾਰਟ ਥੋੜ੍ਹਾ ਸਾ ਐਸੇ ਥਾ, ਅਦਰਵਾਈਜ਼ ਇਟ ਵਾਸ ਫਨ। ਕਰਨੇ ਵਾਲੀ ਤਾਂ ਕੋਈ ਬਾਤ ਨਹੀਂ ਹੈ ਨਾ, ਕਿਉਂਕਿ ਹੋਰਰ ਮੂਵੀ ਬਤਾਇਆ ਗਿਆ, ਹੋਰਰ ਥਾ ਪਾਰਟ, ਬਟ ਵੋ ਨਾ ਕਨਵਰਟ ਹੋ ਗਿਆ ਥਾ ਕੋਮੇਡੀ ਮੇ, ਤੋ ਮਜ਼ਾ ਆਇਆ, ਫਿਰ ਮਿਕਸ ਸਾ ਥਾ ਨਾ, ਤੋ ਮਜ਼ਾ ਆਇਆ। ਵਧੀਆ, ਇੱਕ ਨੰਬਰ, ਇੱਕ ਨੰਬਰ, ਸਵਾਦ ਆਇਆ, ਮਤਲਬ ਹਾਸਾ ਖੇਡਾ ਪੂਰਾ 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 ਨਜ਼ਾਰਾ ਆ ਗਿਆ। ਡਰ ਡੁਰਨ ਵਾਲੀ ਤਾਂ ਕੋਈ ਗੱਲ ਨਹੀਂ, ਨਾ ਨਾ, ਪੂਰੀ ਕਮੇਡੀ, ਫੁੱਲ ਕਮੇਡੀ ਭਰੀ ਹੋਈ ਹੈ। ਬਾਈ ਕਿਵੇਂ ਲੱਗੀ? ਬਹੁਤ ਸੋਹਣੀ। ਹਾਂਜੀ, ਦਰਸ਼ਕ ਨੂੰ ਕਹਾਂਗੇ ਵੀ ਦੇਖ ਕੇ ਉਹ ਮੂਵੀ, ਇੰਨੇ ਸਾਰੇ ਐਕਟਰ ਪਹਿਲੀ ਵਾਰੀ ਆਏ ਆ, ਅਤੇ ਬਹੁਤ ਹੀ ਵਧੀਆ ਕਮੇਡੀ ਆ ਜੀ, ਅਤੇ ਇੱਕ ਫੈਮਿਲੀ ਇੰਟਰਟੇਨਮੈਂਟ ਆ, ਅਤੇ ਚਲੋ ਇੰਜੋਏ ਕਰੋ। ਸਭ ਤੋਂ ਜ਼ਿਆਦਾ ਪਸੰਦ ਆਇਆ? ਸਭ ਤੋਂ ਵਧੀਆ ਰੋਲ ਸੰਘਾ ਭਾਈ ਦਾ, ਬਹੁਤ ਸੋਹਣਾ ਰੋਲ ਆ ਯੋਗਰਾਜ ਸਿੰਘ ਜੀ ਦਾ, ਬਾਕੀ ਸਾਰਿਆਂ ਨੇ ਆਪਦੀ ਐਕਟਿੰਗ ਬਹੁਤ ਸੋਹਣੀ ਕੀਤੀ ਹੈ ਜੀ। ਹਾਂਜੀ, ਫਿਲਮ ਵੇਖ ਕੇ ਬਾਹਰ ਨਿਕਲ ਚੁੱਕੇ ਹੈਗੇ, ਦਰਸ਼ਕ ਸਾਡੇ ਨਾਲ ਨੇ, ਅਤੇ ਫਿਲਮ ਕਿਵੇਂ ਲੱਗੀ ਉਹਨਾਂ ਨੂੰ ਪਹਿਲਾਂ ਪੁੱਛਦੇ ਹੈਗੇ। ਬਾਈ ਜੀ, ਸਵਾਗਤ ਹੈ। ਥੈਂਕ ਯੂ ਵੀਰੇ, ਤੁਹਾਡਾ ਵੀ। ਥੈਂਕ ਯੂ ਸੋ ਮਚ। ਕਿਵੇਂ ਲੱਗੀ ਜੀ ਫਿਲਮ? ਬਹੁਤ ਵਧੀਆ ਮੂਵੀ ਆ, ਵੂ ਮੈਂ ਡਰ ਗਈ। ਹਾਂਜੀ, ਬਾਈ ਦੇ ਚਿਹਰੇ 'ਤੇ ਸਮਾਈਲ ਹੈਗੇ, ਕਿਉਂਕਿ ਅਸੀਂ ਪਹਿਲਾਂ ਹੱਥ ਗੱਲ ਕਰਦੇ ਪਏ ਸੀਗੇ, ਮੈਂ ਮੈਡਮ ਤੋਂ ਪੁੱਛਣ ਲੱਗਿਆ, ਮੈਡਮ ਕਹਿੰਦੇ ਮੈਂ ਬਹੁਤ ਬੋਲੀ ਹਾਂ, ਤੁਸੀਂ ਬੋਲੋ। ਮੈਂ ਕਹੇ ਵੈਸੇ ਜ਼ਿਆਦਾਤਰ ਜਿਹੜੀਆਂ ਘਰ ਵਾਲੀਆਂ ਮਿਲਦੀਆਂ ਹੈਗੀਆਂ ਉਹ ਚੁੱਪ ਕਰਾਉਣ ਵਾਲੀਆਂ, ਚੁੱਪ ਕਰਦੇ ਮੈਂ ਬੋਲਣਾ ਹੈਗਾ, ਹੈ ਨਾ। ਅੱਜ ਹੀ ਥੋੜ੍ਹੀ ਜਿਹੀ ਲੀਨੀਅੰਟੀ ਵਰਤੀ ਗਈ ਹੈਗੀ, ਅੱਜ ਮਤਲਬ
ਨਹੀਂ ਇਹ ਬੂ ਮੈਂ ਡਰ ਗਈ ਵੇਖ ਕੇ, ਮਤਲਬ ਉੱਥੋਂ ਕੋਈ ਇੰਸਪੀਰੇਸ਼ਨ ਮਿਲ ਗਈ ਜਾਂ ਕੋਈ ਮੈਸੇਜ ਮਿਲ ਗਿਆ ਕਿ ਇੰਨਾ ਬਦਲਾਅ ਕਿਵੇਂ, ਤੁਹਾਨੂੰ ਇਹ ਹੈਰਾਨੀ ਨਹੀਂ? ਮੈਸੇਜ ਤਾਂ ਇੱਕ ਇਹੀ ਮਿਲਿਆ ਕਿ ਵਹਿਮਾਂ ਭਰਮਾਂ ਤੋਂ ਦੂਰ ਰਹੋ ਜੀ, ਹੈ ਨਾ, ਔਰ ਆਪਣੀ ਲਾਈਫ ਨੂੰ ਇੰਜੋਏ ਕਰੋ, ਠੀਕ ਹੈ, ਜਿੰਨਾ ਕਰ ਸਕਦੇ ਹੋ ਉਨਾ ਆਪਣੀ ਲਾਈਫ 'ਚ ਇੰਜੋਏ ਕਰੋ। ਔਰ ਪੰਜਾਬੀ ਇੰਡਸਟਰੀ ਦੀ ਪਹਿਲੀ ਇਹ ਮੂਵੀ ਹੈ ਜਿਹਦੇ ਵਿੱਚ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਬਹੁਤ ਜ਼ਿਆਦਾ ਜਿਹੜਾ ਆਪਾਂ ਕਲਾਕਾਰ ਹੈਗੇ ਆ ਜਿਹੜੇ ਇਹਦੇ ਵਿੱਚ ਹੈਗੇ ਨੇ, ਹੈ ਨਾ, 52 ਆਰਟਿਸਟ ਲੈਣੇ ਬੜੀ ਮਤਲਬ ਵੱਡਾ ਕੰਮ ਹੈ ਔਰ ਬੜੀ ਅੱਛੀ ਮੂਵੀ ਆ। ਆਪਾਂ ਤਾਂ ਇਹੀ ਕਹਾਂਗੇ ਫੈਮਿਲੀ ਸਾਰੀ ਆਵੇ ਔਰ ਬੂ ਮੈਂ ਡਰ ਗਈ ਵਾਕਈ ਦੇਖੇ। ਫਿਰ ਸਾਰਾ ਕੁਝ ਉਹੀ ਬੋਲ ਕੇ ਬੋਲੋ, ਹੁਣ ਤਾਂ ਮੌਕਾ ਸੀਗਾ। ਨਹੀਂ ਬਸ ਥੈਂਕ ਯੂ ਬਾਈ। ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਗੇ? ਦਰਸ਼ਕਾਂ ਨੂੰ ਵੇਖਣੀ ਚਾਹੀਦੀ ਫਿਲਮ? ਨਹੀਂ ਨਹੀਂ ਦੇਖਣੀ ਚਾਹੀਦੀ, ਫੈਮਿਲੀ ਨਾਲ ਆਓ, ਬਹੁਤ ਵਧੀਆ ਮੂਵੀ ਆ ਅਤੇ ਜਿਵੇਂ ਸਾਰੀ ਫੈਮਿਲੀ ਆਵੇ, ਪੈਸੇ ਵਸੂਲ ਆ, ਵੱਡੀ ਗੱਲ ਪੈਸੇ ਵਸੂਲ ਆ। ਹਾਂਜੀ, ਮੈਨੂੰ ਇਹ ਸਵਾਲ ਪੁੱਛਣਾ ਤੁਹਾਨੂੰ ਚਾਹੀਦਾ ਹੈਗਾ, ਬੈਟਰ ਹੱਬ ਤੁਹਾਡੇ ਨਾਲ ਖੜੇ ਹੈਗੇ ਨੇ, ਭੂਤਾਂ ਹੁੰਦੀਆਂ? ਨਾ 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 ਨਹੀਂ ਨਹੀਂ, ਭੂਤਾਂ ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਭੂਤੀ ਬਾਈ ਜੀ। ਬਹੁਤ ਥੈਂਕ ਯੂ ਜੀ ਤੁਹਾਡਾ, ਅਤੇ ਬੋਲਦੇ ਰਹਿਣਾ, ਠੀਕ ਆ, ਓਕੇ ਜੀ। ਹਾਂਜੀ ਸਰ, ਕਿਵੇਂ ਲੱਗੀ? ਬਹੁਤ ਬਹੁਤ ਬੜਿਆ। ਕਿਆ ਮਤਲਬ ਕੌਣ ਸਾ ਮੈਸੇਜ ਇਸ ਫਿਲਮ ਮੈਂ ਦੇਖਣੇ ਕੋ ਮਿਲਤਾ ਔਰ ਇੰਟਰਟੇਨਮੈਂਟ ਕਿਤਨਾ? ਸਰ ਪੂਰੀ ਮੂਵੀ ਦੇਖੀ ਨਹੀਂ, ਕਿਉਂ ਮੇਰੇ, ਹਾਂ ਮਤਲਬ ਲਾਸਟ ਮੈਂ ਦੇਖੀ, ਮਗਰ ਫੁੱਲ ਕੋਮੇਡੀ, ਬਹੁਤ ਬੜੀਆ। ਸਰ ਕੈਸੀ ਲੱਗੀ ਫਿਲਮ? ਬੜੀਆ ਹੈ, ਔਰ ਥੋੜ੍ਹੀ ਜੀ ਹੋਰਰ ਵੀ ਹੈ, ਮਜ਼ਾਕੀਆ ਵੀ ਹੈ, ਔਰ ਇਸਮੇ ਕਾਸ਼ ਸਭ ਅੱਛੇ ਹੈ, ਫਿਲਮ ਬੜੀਆ ਚਲੇਗੀ, ਅੱਛੀ ਫਿਲਮ ਬਣਾਈ ਹੈ, ਪੂਰੇ ਪਰਿਵਾਰ ਕੇ ਫੈਮਿਲੀ ਕੇ ਸਾਥ ਦੇਖ ਸਕਤੇ ਇਸ ਫਿਲਮ ਮੇਂ, ਇਹ ਬੜੀ ਬਾਤ ਹੈ, ਬੱਚੇ ਬਜ਼ੁਰਗ ਸਾਰੇ ਘਰ ਵਾਲੇ ਲੇਡੀਜ਼ ਸਭ ਦੇਖ ਸਕਤੇ, ਇਹ ਬਹੁਤ ਬੜੀ ਬਾਤ ਹੈ। ਬਹੁਤ ਘੈਂਟ ਮੂਵੀ ਜੀ, ਪਹਿਲੀ ਵਾਰੀ ਇੰਨੀ ਸਟਾਰ ਕਾਸਟ ਵੇਖੀ ਹੈ, 52 ਸਟਾਰ ਕਾਸਟ ਇਕੱਠੇ ਕੰਮ ਕਰ ਰਹੇ ਹੈ, ਜੋਗਰਾ ਸਰ, ਸੰਘਾ ਸਰ, ਬਹੁਤ ਐਕਟਿਵ, ਸ਼ਾਨਦਾਰ ਵਿਅਕਤੀ, ਬਹੁਤ ਅਸੀਂ ਆਸਾ ਖੇਡਾ ਪੂਰਾ ਨਜ਼ਾਰਾ, ਫੁੱਲ ਇੰਟਰਟੇਨਮੈਂਟ, ਫੁੱਲ, ਕਿਉਂਕਿ ਕਈ ਦੱਸ ਕੇ ਵੀ ਕਹਿ ਰਹੇ ਸੀਗੇ ਕਿ ਸ਼ਾਇਦ ਡਰਨ ਵਾਲੀ ਫਿਲਮ ਹੋਊਗੀ, ਡਰਾਉਣ ਵਾਲੀ ਹੋਰਰ ਮੂਵੀ ਹੋਊਗੀ ਔਰ ਕਮੇਡੀ ਦੋਨੋਂ ਸਰ। ਹਾਂਜੀ, ਮੈਸੇਜ ਕੀ ਦੇਖਣ ਨੂੰ ਮਿਲਦੇ? ਮੈਸੇਜ ਹੈ ਕੋਈ ਜਾਦੂ ਟੋਣੇ ਕੁਛ ਨਹੀਂ ਹੁੰਦੇ, ਕੋਈ ਭੂਤ ਪ੍ਰੇਤ ਨਹੀਂ ਹੁੰਦੇ ਸਰ, ਅਸੀਂ ਸਭ ਨੂੰ ਰਿਕੁਐਸਟ ਕਰਦੇ ਹਾਂ ਮੂਵੀ ਵੇਖਣ ਜਾਓ, ਆਪਦੀ ਫੈਮਿਲੀ ਨਾਲ ਇੰਜੋਇਮੈਂਟ ਕਰੋ। ਥੈਂਕ ਯੂ ਸਰ। ਤਾਂ ਪਾਰਟ ਇਸ ਮੂਵੀ ਦਾ, ਅਤੇ ਸਰ ਬਹੁਤ ਸੋਹਣਾ ਰੋਲ ਇਹਦੇ ਵਿੱਚ, ਪਹਿਲਾਂ ਤਾਂ ਮੈਂ ਵਧਾਈ ਦੇਣੀ ਚਾਹੂੰਗਾ, ਅਤੇ ਬੂ ਮੈਂ ਡਰ ਗਈ ਕਿਉਂ ਵੇਖਣੀ ਚਾਹੀਦੀ ਹੈ ਫਿਲਮ, ਕਿਉਂਕਿ ਅਸੀਂ ਤਾਂ ਵੇਖੀ? ਦੇਖੋ ਫਿਲਮ ਇਸ ਕਰਕੇ ਦੇਖਣੀ ਚਾਹੀਦੀ ਹੈ ਕਿ ਫਿਲਮ ਜਿਹੜਾ ਹੈ ਫੁੱਲ ਇੰਜੋਏ ਹੈ ਫਿਲਮ 'ਚ, ਔਰ ਫੈਮਿਲੀ ਡਰਾਮਾ, ਕੋਈ ਇਹੋ ਜਿਹਾ ਸੀਨ ਨਹੀਂ, ਕੋਈ ਇਹੋ ਜਿਹਾ ਡਾਇਲੋਗ ਨਹੀਂ ਕਿ ਸਾਨੂੰ ਕੋਈ ਸ਼ਰਮਿੰਦਾ ਹੋਣਾ ਪਵੇ, ਸੋ ਸਾਰੀ ਫੈਮਿਲੀਆਂ, ਸਾਰੇ ਆਪਣੇ ਯਾਰ ਮਿੱਤਰ ਆਓ ਅਤੇ ਫੁੱਲ ਇੰਜੋਏ ਕਰਕੇ ਜਾਓ। ਸੋ ਮੈਂ ਸਮਝਦਾ ਕਿ ਫੁੱਲ ਇੰਟਰਟੇਨਮੈਂਟ ਫਿਲਮ ਹੈ ਜੀ, ਇਹ ਜ਼ਰੂਰ ਦੇਖਣ ਆਓ ਸਾਰੇ। ਦੇ ਨਾਲ ਨਾਲ ਮੈਨੂੰ ਲੱਗਦਾ ਮੈਸੇਜ ਵੀ ਬਹੁਤ ਸੋਹਣੇ ਦਿੱਤੇ ਹੋਏ ਨੇ। ਜੀ ਜੀ ਹਾਂ, ਮੈਸੇਜ ਤਾਂ ਦੇਖੋ, ਮੈਸੇਜ ਤਾਂ ਹਰ ਡਾਇਲੋਗ ਹਰ ਫਿਲਮ ਦੇ ਵਿੱਚ ਹੀ ਹੁੰਦਾ ਹੈ ਨਾ, ਸੋ ਉਹ ਵੀ ਅਸੀਂ ਜਿਹੜੇ ਮੈਸੇਜ ਵੀ ਦਿੱਤੇ ਉਹ ਵੀ ਤੁਸੀਂ ਵਿੱਚੋਂ ਦੇਖੋਗੇ ਕਿ ਕੀ ਮੈਸੇਜ ਦਿੱਤੇ ਆ। ਸੋ ਫਿਲਮ ਵੇਖ ਕੇ ਬਾਹਰ ਨਿਕਲ ਚੁੱਕੇ ਹੈਗੇ ਹਾਂ ਜੀ, ਅਤੇ ਫਿਲਮ ਦਰਸ਼ਕਾਂ ਨੂੰ ਮੈਨੂੰ ਲੱਗਦਾ ਬਹੁਤ ਜ਼ਿਆਦਾ ਪਸੰਦ ਆ ਰਹੀ ਹੈਗੀ, ਕਿਉਂਕਿ ਦਰਸ਼ਕਾਂ ਦੇ ਨਾਲ ਬੈਠ ਕੇ ਵੇਖੀ ਹੈਗੀ ਆ, ਉਹਨਾਂ ਤੋਂ ਰਿਵਿਊ ਜਾਣੇ ਹੈਗੇ ਆ, ਅਤੇ ਰਿਵਿਊ ਵੀ ਤੁਸੀਂ ਸੁਣੀ ਲਏ ਹੈਗੇ ਆ, ਅਤੇ ਦਰਸ਼ਕਾਂ ਨੂੰ ਪਸੰਦ ਆ ਰਹੀ ਹੈ ਫਿਲਮ, ਉਹਨਾਂ ਨੇ ਅੰਦਰ ਵੀ ਜਦੋਂ ਅਸੀਂ ਫਿਲਮ ਵੇਖ ਰਹੇ ਸੀਗੇ ਹਾਸੇ ਹੀ ਹਾਸੇ ਪਏ ਹੈਗੇ, ਤਾੜੀਆਂ ਦੀਆਂ ਤਾੜੀਆਂ, ਗੜਗੜਾਹਟ ਪੂਰੀ ਸੀਗੀ, ਅਤੇ ਤੁਸੀਂ ਮਿਸ ਨਹੀਂ ਕਰਨਾ ਹੁਣ, ਯਾਦ ਰੱਖੋ ਫਿਲਮ ਤੁਹਾਡੀ ਲੱਗ ਜਾ ਰਹੀ ਹੈਗੀ ਆ, ਫਿਲਮ ਲੱਗਣ ਜਾ ਰਹੀ ਹੈਗੀ ਆ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ, ਅਤੇ ਤੁਸੀਂ ਫੈਮਲੀਆਂ ਦੀਆਂ ਟਰਾਲੀਆਂ ਭਰ ਕੇ ਪਹੁੰਚ ਜਾਓ ਫਿਰ, ਕਿਉਂਕਿ ਫਿਲਮ ਦੇ ਵਿੱਚ ਖਜ਼ਾਨਾ ਬਹੁਤ ਤਗੜਾ। ਦੇਖਦੇ ਰਹੋ ਚਸਕਾ ਟੀਵੀ।